ਨੂੰ ਢਾਹ ਲੈਣਾ, ਚੰਗਾ? ਠੀਕ ਹੈ। ਵੜ ਦਿੰਦੀ, ਚੀਕ ਕਢਾ ਦਿੰਦੀ, ਵੜਦਾ ਸਾਰਾ। ਬਲੈਕੋ ਨਾ ਮੱਚਦੀ ਪਈ ਆ ਸਾਹਮਣੇ, ਉਹ ਖੜੀ ਬਲੈਕੋ ਨੂੰ ਅੱਗ ਲੱਗੀ ਜਾਂਦੀ। ਇਹ ਕਿਉਂ ਇੱਥੇ ਖੇਡੀ ਜਾਂਦੀ ਮੇਰੇ ਨਾਲ? ਛਿੱਤਰ ਪੈ ਜਾਣੇ ਬਲੈਕੋ ਤੇਰੇ। ਹਾਂ, ਇਹ ਹਲੇ ਬੱਚੀ ਹੈ 7 ਮਹੀਨਿਆਂ ਦੀ। ਤੂੰ 1.5 ਸਾਲ ਦੀ ਹੋਣ ਵਾਲੀ ਆ। ਇਹ ਡਰਦੀ ਹੈ ਜਰੀ ਕਿਟਨ।
ਤੂੰ ਵੜਦੀ ਉਹਨੂੰ ਤੂੰ ਹੈ ਨਾ। ਸਾਹਮਣੇ ਉਹ ਵੀ ਬੈਠੀ ਹੈ ਆ ਪੁੱਤ। ਸਵੇਰ ਦਾ ਦੁੱਧ ਹੀ ਪੀਤਾ, ਖਾ ਲਾ ਮੇਰਾ ਪੁੱਤ। ਖਾ ਲਾ ਰੋਟੀ ਖਾ ਲਾ। ਇਹਨੇ ਨਾਲ ਸਵੇਰੇ ਉਦੋਂ ਬਾਅਦ ਆਈ ਨਹੀਂ। ਇਹ ਜਿਹੜੀ ਕਾਣੀ ਬਿੱਲੀ ਆ ਨਾ, ਉਹਨੂੰ ਇਹ ਆਣਾ ਤੰਗ ਕਰਦੀ ਕਾਣੀ ਨੂੰ। ਇਹ ਡਰਾ ਕੇ ਭਜਾਉਂਦੀ। ਜਦੋਂ ਕਾਣੀ ਵੱਡੀ ਹੁੰਦੀ ਸੀ ਇਹਨੂੰ ਡਰਾਉਂਦੀ ਸੀ, ਹੁਣ ਇਹ ਵੱਡੀ ਹੋ ਗਈ ਕਾਣੀ ਨੂੰ ਡਰਾਉਂਦੀ ਹੈ। ਖਾ ਲਓ ਪੁੱਤ।